मैं कुछ दिनों तो सिक जहा फील कर रहा सी, मेरी नैक मेरे मोढ़े टू ही काफ़ी पेन से, होर तरीके का पेन से भी इदा का कदम फील सोचा नहीं भी इदा का भी कद होर तरह का दर्द सगा नॉर्मल जी, मैं सोचा भी अलग जे तरह का, तो अखा गर्म सी बुखार मैनू है नहीं सी। पंजाब इंडस्ट्री के मशहूर सिंगर कुलविंदर बिल्ला नूं जदों दा कोरोना पॉजिटिव पाया गया उदों तो फैंस लगातार उन्हां लई दुआवां कर रहे ने। हाल ही में उन्होंने अपने सोशल मीडिया अकाउंट के उत्ते दस्सिया कि उन्हां नूं कोरोना पॉजिटिव है, ते जिस तों बाद फैंस वल्लों दुआवां दा दौर शुरू हो गया। फैंस दे प्यार नूं वेखते हुए कुलविंदर बिल्ला ने लाइव होकर एक वीडियो भी शेयर की है, जिस विच उन्होंने कोरोना नूं लैके अपना एक्सपीरियंस भी साझा किया है। तुसीं वी वेखो कुलविंदर बिल्ला दी इह वीडियो। सत श्री अकाल जी, सब तो पहला सारे नूं, सारे तुसी ठीक ठाक होवोगे। कई दिनों तो सोशल मीडिया ते एक्टिव नहीं सीगा प्रॉपरली, उहदा रीजन शायद तुहानूं पता ही है भी क्यों नहीं सीगा। जिन्हां नूं नहीं पता उहनां नूं भी दस दांगे, ते जिन्हां नूं पता सी उहनां नूं आप गल्लां बातां करदे आं दसदे हाँ। अज अपना लाइव होने का रीजन मेनली तो मैं पहला पोस्ट पाई थी सुबह भी अपना मेन रीजन की है, रीजन सी मेरी हैल्थ बारे, सेहत बारे। जिमें कि तुहानू पता ही है कि पहला कुछ होर थोड़ा जिहा लाइव हो जाऊ, फिर आप गल्लां बातां करदे आं। बहुत सारे यूट्यूब से फेसबुक इंस्टाग्राम से सारे लाइव हो, तुसी सुन रहे हो, मैनू देख रहे हो। कुछ महीने मैं मैसेज पढ़ देंगा। विक्की सियारी जी, रणवीर भाट, कपिल शर्मा, मनवीर सिंह, हिमांशु नाथ, कैसे हो, पुनीत शर्मा, राम राम भाई ऑफिशियल, लव्यू ब्रो, प्रवेश, एक्चुअली गुरचरण अटवाल, हैलो भाई जी, गॉड ब्लेस यू ब्रदर, कपिल शर्मा, सत श्री अकाल सर। हाँ जी, आपां हुण मुद्दे की गल करते हैं। मेन लाइव होने का अपना रीजन की सीगा, रीजन मेनली तुसी बहुत सारे मैसेज, बहुत सारे फोन कॉल्स में कई दिनों तो नहीं अटेंड कर रहे हैं। रीजन के तुहानू पता है कि कुछ दिन पहला मैं टेस्ट कराया सीगा अपना हेल्थ का, मैं सिक फील कर रहा सीगा, ते मेरा टेस्ट पॉजिटिव आ गया सीगा कोरोना का, जो कि अजकल बीमारी सबनों पता चल रही है कोविड-19। वो मैं टेस्ट कराया सी, ते वो टेस्ट मेरा पॉजिटिव आ गया सीगा, ते मैं खुद डर गया सी, परिवार सारा, दोस्त मित्र सारे, वो भी सी क्योंकि बीमारी ही इदा जी है कि सबनों यदा फिक्र हो गया सीगा। मैं चाहया सी भी ये बीमारी किसी नूं ना दसी जाए, भी चलो मैनू पता लग गया, फैमिली नूं पता लग गया, तो ये चीज़ सीक्रेट ही रहन दो, क्योंकि मैं अपने घर ही सीगा, घर मैं अपने अलग किसी उम्मीद में आना, कोई प्रोपर डॉक्टर वाली मैनू कोई लोड़ नहीं पई भी इदा मैनू होस्पिटल दाखिल करने वाली। पॉजिटिव सी जदों मैं, बहुत सारे मैसेज, बहुत सारे दोस्तों मित्रों ने मैसेज आ रहे थे, पता लग गया सीगा, चाहता नहीं सीगा कि किसी नूं पता लगे बीमारी हैगी, कुछ दिन च ठीक हो जानी है, कुछ डर भी सीगा। तां किसी मीडिया वाले नूं पता लग्या तो खबर इदा चलदी चलदी, फिर बहुत सारे न्यूज़पेपर, बहुत सारे सोशल साइटां ते जिथे जिथे सब कित पहुँच चुके, सबनों पता लग गया
ਵੀ ਮੈਂ ਪੋਸਟ ਪਾਏਗਾ, ਪਰ ਬਹੁਤ ਸਾਰੇ ਨਿਊਜ਼ ਵਾਲਿਆਂ ਨੇ ਮੈਨੂੰ ਬਿਨਾਂ ਕਨਫਰਮ ਕਰੇ, ਮੇਰੀ ਬਿਨਾਂ ਟੀਮ ਤੋਂ ਕਨਫਰਮ ਕਰੇ ਬਿਨਾਂ ਹੀ ਚੱਕ ਕੇ ਸਾਰਿਆਂ ਨੂੰ ਪੋਸਟ ਠੋਕਤਾ ਸੀ, ਪੋਸਟਿਵ ਕੁਲਵਿੰਦਰ ਬਿੱਲਾ ਪੋਸਟਿਵ। ਪਰ ਮੇਰੇ ਹਿਸਾਬ ਨਾਲ ਇੱਕ ਵਾਰੀ ਪੁੱਛਣਾ ਤਾਂ ਬਹੁਤ ਜ਼ਰੂਰੀ ਬਣਦਾ ਹੈਗਾ, ਤੋ ਮੇਰੀ ਟੀਮ ਤੋਂ, ਮੇਰੇ ਓਫਿਸ਼ੀਅਲ ਨੰਬਰ ਤੋਂ, ਮੇਰੀ ਫੈਮਿਲੀ ਤੋਂ, ਜਾਂ ਮੈਂ ਫੋਨ ਅਟੈਂਡ ਕਰ ਸਕਦਾ ਕਿਸੇ ਦਾ ਤਾਂ ਮੈਂ ਦੱਸ ਸਕਦਾ ਸੀ ਆਈ ਥਿੰਕ। ਪਰ ਚਲੋ, ਇੱਦਾਂ ਦੀਆਂ ਚੀਜ਼ਾਂ ਕਦੇ ਲੁਕੀਆਂ ਨਹੀਂ ਰਹਿੰਦੀਆਂ, ਲੁਕਾਉਣਾ ਵੀ ਨਹੀਂ ਚਾਹੀਦਾ। ਤਾਂ ਉਹਦੇ ਨਾਲ ਬਹੁਤ ਸਾਰਿਆਂ ਨੂੰ ਫਿਕਰ ਹੋਇਆ, ਬਹੁਤ ਸਾਰੇ ਦੋਸਤਾਂ ਮਿੱਤਰਾਂ ਨੇ ਮੈਨੂੰ ਮੈਸੇਜ ਕੀਤੇ, ਕਾਲਜ ਕੀਤੀਆਂ, ਕਾਲਜ ਨਹੀਂ। ਉਸ ਦਿਨਾਂ ਦੇ ਵਿੱਚ ਮੈਂ ਪ੍ਰੋਪਰ ਲੈਣੀ ਆਪਦੇ ਆਪ ਨੂੰ ਸੰਭਵ ਨਹੀਂ ਸੀ ਸਮਝਦਾ, ਕਿਉਂਕਿ ਮੈਂ ਫੋਨ ਇੱਦਾਂ ਦੇ ਆਉਂਦੇ ਸੀਗੇ ਤਾਂ ਬੰਦੇ ਨੂੰ ਆਟੋਮੈਟਿਕਲੀ ਡਰ ਵੀ ਹੁੰਦਾ ਹੈ। ਵਿੱਚ ਬਹੁਤ ਤਰ੍ਹਾਂ ਦੇ ਫੋਨ ਹੁੰਦੇ ਆ, ਚੰਗੇ ਵਾਲੇ ਵੀ ਹੁੰਦੇ ਆ, ਕਈ ਹੁੰਦੇ ਡਰ ਵਾਲੇ ਹੁੰਦੇ ਨੇ, ਹਰ ਬੰਦੇ ਨੇ ਆਪਣੀ ਆਪਣੀ ਸਲਾਹ ਵੀ ਦੇਣੀ ਹੁੰਦੀ ਹੈ। ਤਾਂ ਕਰਕੇ ਮੈਂ ਫੋਨ ਬਿਲਕੁਲ ਹੀ ਨਹੀਂ ਸੀ ਅਟੈਂਡ ਕਰ ਰਿਹਾ, ਨਾ ਮਾਤਰ ਹੀ ਫੋਨ ਅਟੈਂਡ ਕਰ ਰਿਹਾ ਸੀ। ਅਤੇ ਅੱਜ ਟੈਸਟ ਕਰਵਾਏ ਨੂੰ ਮੈਨੂੰ, ਮੈਂ ਸਾਰੀ ਕਹਾਣੀ ਦੱਸੂੰਗਾ ਵੀ ਇਹ ਕਿੱਥੋਂ ਸਟਾਰਟ ਹੋਇਆ, ਕੀ ਗੱਲ ਕਿਵੇਂ ਮੇਨਲੀ। ਬਾਕੀ ਸਭ ਤੋਂ ਪਹਿਲਾਂ ਸਾਰਾ ਥੈਂਕ ਯੂ ਸੋ ਮੱਚ ਕਿ ਤੁਸੀਂ ਨੇ ਮੇਰੀ ਫਿਕਰ ਕੀਤੀ, ਤਾਂ ਤੁਸੀਂ ਮੈਸੇਜ ਕੀਤੇ, ਕਾਲਜ ਕੀਤੀਆਂ। ਅਤੇ ਓਬੀਅਸਲੀ ਜਿਹਨੂੰ ਆਪਾਂ ਪਿਆਰ ਕਰਦੇ ਹਾਂ, ਆਪਣਾ ਸਮਝਦੇ ਹਾਂ, ਤਾਂ ਉਹਨੂੰ ਆਪਾਂ ਹਮੇਸ਼ਾ ਹਾਲ ਚਾਲ ਪੁੱਛਦੇ ਹੀ ਹਾਂ। ਬੰਦਾ ਬਹੁਤ ਇਹੋ ਜਿਹੇ ਵੀ ਦੋਸਤ ਮਿੱਤਰਾਂ ਦੇ ਮੈਸੇਜ ਕਾਲਜ ਆਏ ਜੋ ਕਿ ਹੋ ਸਕਦਾ ਮੇਰੇ ਨਾਲ ਕਿਸੇ ਚੀਜ਼ ਤੋਂ ਨਾਰਾਜ਼ਗੀ ਵੀ ਹੋਵੇ, ਜਾਂ ਕਦੇ ਮੇਰੇ ਨਾਲ ਨਹੀਂ ਸੀ ਗੱਲ ਕਰਦੇ, ਉਹਨਾਂ ਦੀਆਂ ਵੀ ਮੈਂ ਪੋਸਟਾਂ ਸ਼ੇਅਰ ਹੁੰਦੀਆਂ ਦੇਖੀਆਂ, ਜਿਨ੍ਹਾਂ ਨਾਲ ਮੇਰੀ ਕਦੇ ਵੀ ਗੱਲ ਨਹੀਂ ਸੀ ਹੁੰਦੀ, ਉਹਨਾਂ ਨੇ ਵੀ ਮੇਰੇ ਹਾਲ ਚਾਲ ਪੁੱਛਿਆ। ਅਤੇ ਬਹੁਤ ਚੰਗਾ ਲੱਗਿਆ ਮੈਨੂੰ। ਕਹਿੰਦੇ ਹੁੰਦੇ ਨੇ ਬੰਦਾ ਖੁਸ਼ੀ 'ਚ ਨਹੀਂ ਖੜ੍ਹਦਾ ਕਿਸੇ ਨਾਲ, ਜੋ ਬੰਦਾ ਤਾਂ ਉਹ ਬੰਦਾ ਕਿਸੇ ਨਾਲ ਦੁੱਖ ਤਕਲੀਫ ਦੇ ਮੌਕੇ ਦੇ ਉੱਤੇ ਤੁਹਾਡਾ ਕੋਈ ਬੰਦਾ ਹਾਲ ਚਾਲ ਪੁੱਛ ਲੈਂਦਾ, ਤਾਂ ਤੁਸੀਂ ਆਟੋਮੈਟਿਕਲੀ ਤੁਸੀਂ ਠੀਕ ਹੋ ਜਾਂਦੇ ਹੋਗੇ। ਆਟੋਮੈਟਿਕਲੀ ਤੁਹਾਡੇ ਅੰਦਰ ਜਿਹੜੀ ਵਿਲ ਪਾਵਰ ਹੈ ਆਟੋਮੈਟਿਕਲੀ ਹੋਰ ਸਟਰੋਂਗ ਹੋ ਜਾਂਦੀ ਹੈ। ਅੱਛਾ, ਮੈਂ ਸਟਾਰਟ ਤੋਂ ਗੱਲ ਦੱਸਦਾ ਵੀ ਇਹ ਪੋਜ਼ਟਿਵ ਬਾਰੇ। ਪਹਿਲਾਂ ਸਾਰਿਆਂ ਨੂੰ ਮੇਰੀ ਪ੍ਰੋਪਰ ਗੱਲ, ਆਵਾਜ਼ ਪ੍ਰੋਪਰ ਸਮਝ ਆ ਰਹੀ ਹੈ? ਸਾਰਿਆਂ ਨੂੰ, ਜਵਿੰਦਰ ਸਿੰਘ ਬਰਨਾਲਾ, ਸਤਿ ਸ਼੍ਰੀ ਅਕਾਲ ਬਾਈ ਜੀ, ਕਿਰਪਾ ਕਦੋਂ। ਅੱਛਾ ਜੀ, ਮੈਂ ਬੇਅੰਤ ਕੌਰ ਬਰਾੜ, ਗੋਡ ਬਲੈਸ ਜੀ, ਬਾਈ ਜੀ, ਥੈਂਕ ਯੂ ਜੀ। ਅੱਛਾ ਜੀ, ਮੈਂ ਦੱਸਦਾ ਜਿਨ੍ਹਾਂ ਨੂੰ ਨਹੀਂ ਪਤਾ ਸੀਗਾ ਵੀ ਮੈਂ ਕਰੋਨਾ ਪੋਜ਼ਟਿਵ ਆ ਗਿਆ ਸੀਗਾ, ਉਹ ਦੱਸਣਾ ਚਾਹੁੰਦਾ ਗਾ। ਦੇਖ, ਮੈਨੂੰ ਲੱਗਦਾ ਹੁੰਦਾ ਸੀਗਾ ਪਹਿਲਾਂ ਦੇ ਐਕਸਪੀਰੀਅੰਸ, ਮੈਨੂੰ ਤੁਹਾਨੂੰ ਕਿੱਥੋਂ ਹੋਜੂ, ਪਾਪਾ ਨੂੰ ਕਿੱਥੋਂ ਹੋਜੂਗਾ, ਨਾ ਨਾ ਆਪਣਾ ਕਿੱਥੋਂ ਹੋਜੂ, ਆਪਣੇ ਮੈਂ ਦੇਖਿਆ ਤਾਂ ਨਹੀਂ ਮੈਂ ਆਪਣੇ ਨਾਲ ਦੇ ਕਿਸੇ ਬੰਦੇ ਨੂੰ ਹੋਇਆ ਕਿ ਉਹਨੂੰ ਹੋਜੂਗਾ ਕੋਈ ਇੱਦਾਂ ਦਾ ਨਾ। ਅਤੇ ਕਲੀਅਰਲੀ ਸਾਰੇ ਮੈਨੂੰ ਲੱਗਦਾ ਵੀ ਜਿੰਨਾ ਚਿਰ ਬੰਦਾ ਐਕਸਪੀਰੀਅੰਸ ਨਹੀਂ ਦੇਖਦਾ ਨਾ, ਉਨਾ ਚਿਰ ਕਿਸੇ ਨੂੰ ਇਹ ਚੀਜ਼ ਦਾ ਅਹਿਸਾਸ ਨਹੀਂ ਹੁੰਦਾ ਹੈ। ਅਤੇ ਮੈਨੂੰ ਜਦੋਂ ਮੈਂ ਕੁਛ ਦਿਨਾਂ ਤੋਂ ਸਿੱਕ ਜਿਹਾ ਫੀਲ ਕਰ ਰਿਹਾ ਸੀ, ਮੇਰੀ ਨੈੱਕ, ਮੇਰੇ ਮੋਢੇ, ਭੂਹੀ, ਕਾਫੀ ਪੇਨ ਸੀਗਾ, ਹੋਰ ਤਰੀਕੇ ਦਾ ਪੇਨ ਸੀਗਾ ਵੀ ਇੱਦਾਂ ਦਾ ਕਦੇ ਫੀਲ ਸੋਚਿਆ ਨਹੀਂ ਸੀ ਵੀ ਇੱਦਾਂ ਦਾ ਵੀ ਕਦੇ ਹੋਰ ਤਰ੍ਹਾਂ ਦਾ ਦਰਦ ਸੀਗਾ, ਨੋਰਮਲ ਜੀ ਮੈਂ ਸੋਚਾਂ ਵੀ ਅਲੱਗ ਜਿਹੇ ਤਰ੍ਹਾਂ ਦਾ। ਅਤੇ ਅੱਖਾਂ ਗਰਮ ਸੀਗੀਆਂ, ਬੁਖਾਰ ਮੈਨੂੰ ਹੈ ਨਹੀਂ ਸੀਗਾ, ਸਰੀਰ ਇੱਦਾਂ ਲੱਗਦਾ ਜਿਵੇਂ ਕਿਸੇ ਨੂੰ ਬੁਖਾਰ ਹੋਏ ਤੋਂ ਬਾਅਦ ਪ੍ਰੋਪਰ ਟੁੱਟਿਆ ਜਿਹਾ ਹੁੰਦਾ ਸਰੀਰ, ਜੀਰੋ ਜਾਨ ਜੀ, ਵੀਕਨੈਸ ਜੀ, ਹੈ ਨਾ। ਅਤੇ ਉਦੋਂ ਮੈਂ ਸੋਚਿਆ ਮੈਂ ਵੀ, ਵੈਸੇ ਮੇਰੀ ਆਦਤ ਹੈ ਵੀ ਮੈਂ ਹਰ 2-3 ਮਹੀਨਿਆਂ ਬਾਅਦ ਵੀ ਮੈਂ ਆਪਣੇ ਰੂਟੀਨ ਬੋਡੀ ਚੈੱਕਅਪ, ਫੁੱਲ ਬੋਡੀ ਚੈੱਕਅਪ ਕਰਾਉਣਾ ਰਹਿੰਦਾ, ਜੇ ਮੈਨੂੰ ਮਾੜਾ ਜਿਹਾ ਵੀ ਹੋਵੇ, ਵਹਿਮ ਹੋਵੇ, ਤਾਂ ਮੈਂ ਟੈਸਟ ਕਰਾ ਲੈਂਦਾ ਉਹਨਾਂ। ਅਤੇ ਇੱਕ ਅਸੀਂ ਸ਼ੂਟ ਦਾ ਪਲੈਨ ਵੀ ਬਣਾ ਰਹੇ ਸੀ ਵੀ ਅਸੀਂ ਕਿਤੇ ਸ਼ੂਟ ਲਈ ਜਾਵਾਂਗੇ, ਤਾਂ ਉਹਦੇ ਲਈ ਆਪਦੀ ਰਿਪੋਰਟ ਵੀ ਨਾਲ ਲੈ ਜਾਵਾਂਗੇ, ਤਾਂ ਕਰਕੇ ਵੀ ਆਟੋਮੈਟਿਕਲੀ ਜਿਵੇਂ ਕਿਤੇ ਆਊਟ ਆਫ ਸਟੇਟ ਜਾਂਦਾ ਤਾਂ ਤੁਹਾਡੇ ਕੋਲ ਰਿਪੋਰਟ ਹੋਊਗੀ, ਤਾਂ ਤੁਹਾਡੀ ਤਾਂ ਤੁਹਾਨੂੰ ਜਾਣ ਦਿੱਤਾ ਜਾਂਦਾ, ਉੱਥੇ ਰਹਿਣ ਦਿੱਤਾ ਜਾਂਦਾ। ਅਤੇ ਅਸੀਂ ਇੱਦਾਂ, ਮੈਂ ਨੋਰਮਲੀ ਤਰੀਕੇ ਦੇ ਉੱਤੇ, ਇਹ ਨਹੀਂ ਸੋਚਿਆ ਸੀ ਵੀ ਮੈਨੂੰ ਕਰੋਨਾ ਹੋਊ ਜਾਂ ਕੁਛ ਵੀ ਹੋਊਗਾ। ਅਤੇ ਜਦੋਂ ਮੈਂ ਟੈਸਟ ਉਸ ਦਿਨ ਮੈਂ 2 ਜਗ੍ਹਾ ਤੋਂ ਕਰਵਾਇਆ ਟੈਸਟ, ਇੱਕ ਟੈਸਟ ਦੀ ਤਾਂ ਰਿਪੋਰਟ ਜਲਦੀ ਆ ਜਾਣੀ ਸੀ, ਇੱਕ ਦੀ ਰਿਪੋਰਟ ਜੀ 3 ਦਿਨ ਆਉਣੀ ਸੀਗੀ। ਅਤੇ ਮੈਨੂੰ ਐਸੀ ਵਹਿਮ ਸੀਗਾ ਵੀ ਮੈਂ ਕਰਵਾ ਲੈਣਾ ਚਾਹੀਦਾ, ਕੋਈ ਵੀ ਕੁਛ ਵੀ ਆਪਾਂ ਜਿੱਦਾਂ ਅੱਜ ਕੱਲ੍ਹ ਸਾਰੇ ਅਫਵਾਹਾਂ ਜਾਂ ਕੁਛ ਵੀ ਗੱਲਾਂ ਸੁਣਦੇ ਹਾਂ ਵੀ ਹਾਂ ਸ਼ਾਇਦ ਕੋਈ ਸਿਸਟਮ ਹੈ, ਅੱਜ ਕੱਲ੍ਹ ਸਭ ਨੂੰ ਪੋਜ਼ਟਿਵ ਦੇ ਰਹੇ ਹੈ,
ਤਾਂ ਮੈਨੂੰ ਵੀ ਹੋ ਸਕਦਾ ਵੀ ਮੈਨੂੰ ਵੀ ਕਿਤੇ ਪੋਜ਼ੀਟਿਵ ਆਇਆ। ਮੈਂ ਇੱਕ ਥਾਂ 'ਤੇ ਜਦੋਂ ਕਰਾਇਆ ਤਾਂ ਮੈਨੂੰ ਵਿਦਨ ਦੋ ਤਿੰਨ ਘੰਟਿਆਂ ਦੇ ਉੱਤੇ ਜਦੋਂ ਮੈਨੂੰ ਰਿਪੋਰਟ ਆਈ ਤਾਂ ਮੇਰਾ ਪੋਜ਼ੀਟਿਵ ਆ ਗਿਆ। ਤਾਂ ਮੈਂ ਟੋਟਲੀ ਪੂਰਾ ਹੀ ਕਲੀਅਰਲੀ ਸੱਚੀ ਦੱਸਾਂ ਤਾਂ ਪੂਰਾ ਡਰ ਗਿਆ ਅਤੇ ਡਰਿਆ। ਅਤੇ ਉਸ ਤੋਂ ਬਾਅਦ ਅਗਲੀ ਰਿਪੋਰਟ ਮੇਰੀ ਤੀਜੇ ਦਿਨ ਆਉਣੀ ਸੀ, ਜੋ ਕਿ ਗਾਜ਼ੀਆਬਾਦ, ਉੱਥੇ ਜਾ ਕੇ ਟੈਸਟ ਲੈਬ ਦੇ ਵਿੱਚ ਜਾਂਦੀ ਹੈ ਅਤੇ ਉੱਥੇ ਜਾ ਕੇ ਪ੍ਰੋਪਰਲੀ ਤੁਹਾਡਾ ਰਿਪੋਰਟ ਆਉਂਦੀ ਹੈ ਤਾਂ ਤੁਹਾਨੂੰ ਦੱਸਦੇ ਹਾਂ ਵੀ ਪੋਜ਼ੀਟਿਵ ਹੈ ਨੈਗੇਟਿਵ। ਅਤੇ ਬਾਕੀ ਸਭ ਤੋਂ ਵੱਡਾ ਜਦੋਂ ਮੈਨੂੰ ਇਹ ਪਤਾ ਲੱਗਿਆ ਤਾਂ ਮੈਂ ਕਾਫੀ ਡਰ ਗਿਆ। ਡਰਿਆ ਤਾਂ ਮੈਨੂੰ ਮੇਰੇ ਮਿੱਤਰ ਨੇਗੇ ਇੱਕ ਫੋਰਟਿਸ ਦੇ ਵਿੱਚ, ਕਮਲ ਭਾਅ ਜੀ ਅਤੇ ਸਾਡਾ ਮੇਰਾ ਵੀਰ ਬਲਜੀਤ, ਉਹਨਾਂ ਨੇ ਕਿਹਾ ਭਾਅ ਜੀ ਕੋਈ ਇੱਦਾਂ ਦੀ ਉਹ ਚੱਕਰ ਵਾਲੀ ਗੱਲ ਨਹੀਂ, ਤੁਸੀਂ ਆਪਣੇ ਹੋਮ ਘਰ ਰਹੋ, ਵੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਆਪਣਾ ਆਰਾਮ ਨਾਲ ਤੁਸੀਂ, ਅਸੀਂ ਉਹਨੂੰ ਆਹ ਮੈਡੀਸਨ ਲਿਖ ਦਿਆਂਗੇ, ਆਹ ਮੈਡੀਸਨ ਹੈਗੀ ਜੋ ਵੀ ਹੈ, ਮੈਡੀਸਨ ਤਾਂ ਹੈ ਨਹੀਂ ਕੋਈ ਵੀ ਵੈਸੇ, ਵੀ ਆਹ ਚੀਜ਼ਾਂ ਤੁਹਾਨੂੰ ਦੱਸ ਦੇਣਗੇ, ਹਰ ਚੀਜ਼ਾਂ ਤੁਸੀਂ ਮੰਗਵਾ ਲਓ ਅਤੇ ਬਾਕੀ ਇਕੱਲੇ ਆਪਣੇ ਰੂਮ ਦੇ ਵਿੱਚ ਅਲੱਗ ਹੋ ਜਾਓ ਅਤੇ ਬਾਬਾ ਮਿਹਰ ਕਰੋ। ਅਤੇ ਮੈਂ ਜਦੋਂ ਆਪਣੇ ਆਪ ਨੂੰ ਰੂਮ ਦੇ ਵਿੱਚ ਇਕੱਲਾ ਉਹ ਕਰ ਲਿਆ ਅਤੇ ਮੈਨੂੰ ਸਭ ਤੋਂ ਵੱਡਾ ਫਿਕਰ ਇਹ ਸੀ ਵੀ ਮੇਰੇ ਨਾਲ ਜੋ ਮੇਰੀ ਫੈਮਿਲੀ ਦੇ ਮੈਂਬਰ ਸੀ, ਮੇਰੀ ਬੇਟੀ ਸਾਂਝ ਅਤੇ ਵਾਈਫ, ਮੰਮੀ, ਡੈਡੀ, ਐਂ ਸੀ ਵੀ ਜੇ ਨਾ ਕਰੇ ਬੇਟੀ ਨੂੰ ਹੋ ਗਿਆ ਤਾਂ ਉਹਨੂੰ ਸਾਂਭੂ ਕੌਣ, ਛੋਟੇ ਬੱਚਿਆਂ ਨੂੰ ਮੀਨਸ, ਉਹਨਾਂ ਦਾ ਮੈਨੂੰ ਆਪਣੇ ਨਾਲੋਂ ਜ਼ਿਆਦਾ ਫਿਕਰ ਸੀ ਬਹੁਤ ਜ਼ਿਆਦਾ। ਕਿਉਂਕਿ ਤੁਸੀਂ ਮੈਂ ਆਪਣੀ ਤੁਸੀਂ ਦੇਖਣ ਸੋਸ਼ਲ ਮੀਡੀਆ 'ਤੇ ਸਾਂਝ ਦੀਆਂ ਮੈਂ ਵੀਡੀਓ ਪਾਉਂਦਾ ਰਹਿੰਦਾ, ਉਹਦੇ ਨਾਲ ਖੇਡਦਾ, ਹੱਸਦਾ ਖੇਡਦਾ, ਬਹੁਤ ਜ਼ਿਆਦਾ ਮੇਰਾ ਜੀ ਸੋਸ਼ਲ ਮੀਡੀਆ ਦੇ ਉੱਤੇ ਕੋਈ ਨਾ ਕੋਈ ਚੀਜ਼ਾਂ ਪਾਉਣਾ, ਮੈਂ ਸਨੈਪਚੈਟ, ਇੰਸਟਾਗ੍ਰਾਮ ਦੇ ਉੱਤੇ 80% ਸਾਂਝ ਦੀਆਂ ਹੁੰਦੀਆਂ ਅਤੇ ਮੈਨੂੰ ਬੜਾ ਉਹਦਾ ਡਰ ਵੀ ਕਿਤੇ ਉਹਨੂੰ ਵਿਚਾਰੀ ਨੂੰ ਹੋ ਗਿਆ, ਨਿੱਕੀ ਹੈ 2 ਸਾਲ ਦੀ ਹੈਗੀ, ਅਤੇ ਜਾਂ ਵਾਈਫ ਨੂੰ ਵੀ ਹੋ ਗਿਆ ਤਾਂ ਉਹਨੂੰ ਸਾਂਭੂ ਕਹੂ ਕੌਣ, ਅਤੇ ਬੜਾ ਫਿਕਰ ਸੀਗਾ। ਅਤੇ ਪਰ ਉਹਨਾਂ ਨੂੰ ਕਿਸੇ ਨੂੰ ਸਿਮਟਮਸ ਕੋਈ ਨਹੀਂ ਸੀਗੇ, ਕੋਈ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਸੀਗੀ। ਅਤੇ ਉਦੋਂ ਬਾਅਦ ਫਿਰ ਜਦੋਂ ਮੈਨੂੰ ਆਏ ਸੀ ਵੀ ਗੱਲ ਨਹੀਂ ਕਿਸੇ ਨੂੰ ਪਤਾ ਲੱਗਣੀ ਚਾਹੀਦੀ ਵੀ ਨਹੀਂ, ਉਦੋਂ ਬਾਅਦ ਫਿਰ ਮੈਨੂੰ ਗੌਰਮੈਂਟ ਦੇ ਜੋ ਗੌਰਮੈਂਟ ਦੀ ਜੋ ਰਿਪੋਰਟ ਜਾਂਦੀ ਹੈ ਉਹਨਾਂ ਵਿੱਚ ਜਦੋਂ ਮੇਰਾ ਆਇਆ ਤਾਂ ਮੈਨੂੰ ਵੀ ਨੋਰਮਲੀ ਕਾਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਵੀ ਤੁਹਾਡੇ ਘਰ ਅਸੀਂ ਆਉਂਦੇ ਹਾਂ ਜੀ, ਅਤੇ ਡਾਕਟਰ ਨੀਰੂ ਜੀ ਨੇ ਉਹਨਾਂ ਨਾਲ ਮੇਰੀ ਗੱਲਬਾਤ ਹੋਈ ਅਤੇ ਪ੍ਰੋਪਰ ਉਹਨਾਂ ਨੇ ਫਿਰ ਘਰ ਦੇ ਬਾਹਰ ਜਿਵੇਂ ਬੋਰਡ ਲੱਗਦਾ ਹੈ ਉਹਦਾ ਬੋਰਡ ਲਾਇਆ। ਅਤੇ ਬਾਕੀ ਮੈਂ ਆਪਣੇ ਆਪ ਨੂੰ ਇਕੱਲਾ ਰੱਖ ਲਿਆ ਅਤੇ ਉਹਨਾਂ ਨੇ ਕਿਹਾ ਵੀ ਫੈਮਿਲੀ ਵੀ ਤੁਹਾਡੇ ਉਹ ਹੋਣੀ ਹੈਗੀ, ਫੈਮਿਲੀ ਦੀ ਵੀ ਤੁਹਾਡੀ ਦੇ ਟੈਸਟ ਹੋਣਗੇ ਸਾਰਿਆਂ ਦੇ, ਅਤੇ ਮੈਨੂੰ ਬਹੁਤ ਫਿਕਰ। ਅਤੇ ਨੈਕਸਟ ਡੇ ਉਹਨਾਂ ਦੇ ਟੈਸਟ ਲਈ ਇਹਨਾਂ ਨੇ ਆਪਣੇ ਸੈਂਪਲ ਦਿੱਤੇ ਅਤੇ ਮੇਰਾ ਪਹਿਲਾ ਦਿਨ ਸਟਾਰਟ ਹੋਇਆ। ਪਹਿਲੇ ਦਿਨ ਬਹੁਤ ਹੀ ਜ਼ਿਆਦਾ ਦਿੱਕਤ ਵਾਲਾ ਸੀਗਾ ਬਹੁਤ, ਕਿਉਂਕਿ ਸੋਚ ਰਿਹਾ ਸੀ, ਦਿਮਾਗ ਫਟ ਰਿਹਾ ਸੀਗਾ ਵੀ ਕੀ ਹੋਊਗਾ, ਪੇਨ ਵੀ ਸੀ ਅਤੇ ਡਰ ਬਹੁਤ ਵੱਡਾ ਸੀਗਾ, ਐਂ ਸੀ ਕੋਈ ਕੁਛ ਵੀ ਹੋ ਸਕਦਾ ਹੈਗਾ, ਜਿੱਦਾਂ ਇਹ ਚੀਜ਼ ਦਾ ਸਭ ਨੂੰ ਡਰ ਹੈ, ਇਹ ਖਤਰਨਾਕ ਜਿੱਦਾਂ ਸੁਣੀ ਹੈ ਸਭ ਤੋਂ ਵੀ ਇੱਦਾਂ ਸੁਣ ਜਿੱਦਾਂ ਫਸਟ ਡੇ ਮੈਂ ਤੁਹਾਨੂੰ ਕਹਾਣੀ ਦੱਸਦਾ ਹੈਗਾ। ਹੌਲੀ ਹੌਲੀ ਫਿਰ ਮੈਂ ਨੈਕਸਟ ਡੇ ਸਾਰੇ ਦਿਨਾਂ ਦੇ ਉੱਤੇ ਆਊਂਗਾ। ਅਤੇ ਜਦੋਂ ਇਹ ਮੈਂ ਅੱਜ ਮੈਨੂੰ 8ਵਾਂ 9ਵਾਂ ਦਿਨ ਹੈ ਜਿੱਦਾਂ ਮੈਂ ਟੈਸਟ ਕਰਾਇਆ ਸੀਗਾ, ਅਤੇ ਉਦੋਂ 3-4 ਦਿਨ ਪਹਿਲਾਂ ਮੈਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਫੀਲ ਕਰ ਰਿਹਾ ਸੀ, ਸਿੱਖ ਫੀਲ ਕਰ ਰਿਹਾ ਸੀਗਾ। ਅਤੇ ਅਗਲੇ ਦਿਨ ਟੈਸਟ ਲਈ ਉਹਨਾਂ ਦੀਆਂ ਉਹ ਰਿਪੋਰਟਾਂ ਦੇ ਕੇ ਆ ਗਏ ਅਤੇ ਮੈਂ ਆਪਣੇ ਰੂਮ ਦੇ ਵਿੱਚ ਮੇਰਾ ਖਾਣਾ ਬਾਹਰੇ, ਮੈਂ ਆਪਣੇ ਇੱਕ ਅਲੱਗ ਫਲੋਰ ਦੇ ਉੱਤੇ ਆਪਣੇ ਘਰ ਆਪਣੇ ਰੂਮ ਦੇ ਵਿੱਚ ਹੈਗਾ ਅਤੇ ਉੱਥੇ ਸੈਪਰੇਟਲੀ ਮੇਰਾ ਬਾਹਰੇ ਖਾਣਾ ਰੱਖੇ ਜਾਂਦੇ ਆ ਅਤੇ ਉੱਥੇ ਚੱਕ ਕੇ ਮੈਂ ਖਾ ਲੈਂਦਾ ਗਾ, ਟੀ ਵੀ ਦੇਖਦਾ ਫੋਨ ਦੇ ਉੱਤੇ, ਇੱਦਾਂ ਮੇਰੀ ਰੂਟੀਨ ਡੇਲੀ ਦੀ। ਅਤੇ ਫਸਟ ਡੇ ਜਦੋਂ ਇੱਦਾਂ ਲੰਘਿਆ ਤਾਂ ਬਹੁਤ ਜ਼ਿਆਦਾ ਫਿਕਰ ਸੀਗਾ, ਜਿਵੇਂ ਜਿਵੇਂ ਮੈਨੂੰ ਬਹੁਤ ਸਾਰੇ ਜਿੰਨੇ ਕੁ ਮੈਂ ਕਾਲ ਅਟੈਂਡ ਕਰ ਰਿਹਾ ਸੀਗਾ। ਉਸ ਤੋਂ ਬਾਅਦ ਸਾਡੇ ਮੇਰੇ ਜਿਨ੍ਹਾਂ ਨੂੰ ਇਹ ਤੋਂ ਪਹਿਲਾਂ ਹੋਇਆ ਸੀਗਾ, ਇੱਕ ਸਾਡਾ ਮੇਰਾ ਮਿੱਤਰ ਹੈਗਾ, ਮੈਂ ਨਾਂ ਨਹੀਂ ਦੱਸੂੰਗਾ ਵੀ ਕਿਹਨੂੰ ਹੋਇਆ ਸੀਗਾ, ਅਤੇ ਉਹਨੇ ਮੈਨੂੰ ਦੱਸਿਆ ਵੀ ਯਾਰ ਕਿ ਕੋਈ ਚੱਕਰ ਵਾਲੀ ਗੱਲ ਨਹੀਂ, ਇੰਨੇ ਦਿਨ ਬਾਅਦ ਤੂੰ ਠੀਕ ਹੋ ਜਾਏਗਾ, 4-5 ਦਿਨਾਂ ਬਾਅਦ, ਪਹਿਲੇ 4-5 ਦਿਨ ਔਖਾ ਰਹੇਗਾ, ਉਦੋਂ ਬਾਅਦ ਤੂੰ ਠੀਕ ਹੋ ਜਾਏਗਾ, ਐਵੇਂ ਹੋ ਜਾਣਗਾ। ਉਦੋਂ ਬਾਅਦ ਇੱਕ ਸਾਡੇ ਮੇਰੇ ਮਾਸੜ ਜੀ ਨੇ ਵੀ ਪਟਿਆਲੇ ਦੇ, ਉਹਨਾਂ ਨੂੰ ਵੀ ਹੋ ਗਿਆ ਸੀਗਾ ਅਤੇ ਉਹਨਾਂ ਨੇ ਵੀ ਦੱਸਿਆ ਵੀ ਐਂ ਕਰਕੇ ਕੋਈ ਡਰਨ ਵਾਲੀ ਗੱਲ ਨਹੀਂ ਹੈਗੀ। ਬਹੁਤ ਪੋਜ਼ੀਟਿਵਲੀ ਉਹਨਾਂ ਨੇ ਮੈਨੂੰ ਫੋਨ ਕੀਤੇ ਅਤੇ ਬਹੁਤ ਚੰਗੇ ਮੈਨੂੰ ਉਹਨਾਂ ਨੇ ਚੰਗੀ ਬਿਲ ਪਾਵਰ ਦੀ ਉਹਨਾਂ ਨੇ ਮੈਨੂੰ ਤਸੱਲੀ ਦਿੱਤੀ ਵੀ ਬਸ ਬਿਲ ਪਾਵਰ ਦੀ ਸਾਰੀ ਗੇਮ ਹੈਗੀ, ਕੋਈ ਚੱਕਰ ਵਾਲੀ ਗੱਲ ਨਹੀਂ, ਕੁਛ ਨਹੀਂ ਹੁੰਦਾ, ਨੋਰਮਲ ਰਹਿ, ਠੀਕ ਹੋ ਜਾਏਗਾ।
ਮੈਨੂੰ ਉਹਨੇ ਚੀਜ਼ਾਂ ਦੱਸੀਆਂ। ਸਭ ਤੋਂ ਵੱਡੀ ਗੱਲ ਵੀ ਇਹਦੀ ਕੋਈ ਮੈਡੀਸਨ ਹੈ ਨਹੀਂ। ਅਤੇ ਅੱਜ ਵੈਸੇ ਮੈਂ ਤੁਹਾਨੂੰ ਪਹਿਲਾਂ ਆਪਦਾ ਦੱਸਾਂ ਵੀ ਅੱਜ ਮੈਨੂੰ 8ਵਾਂ 9ਵਾਂ ਦਿਨ ਹੈ, ਮੈਂ ਬਿਲਕੁਲ ਠੀਕ ਹਾਂ, ਨੋਰਮਲ ਹਾਂ, ਹੁਣ ਕੋਈ ਪ੍ਰੋਬਲਮ ਨਹੀਂ ਮੈਨੂੰ, ਕੋਈ ਮੈਨੂੰ ਬੁਖਾਰ ਨਹੀਂ, ਕੋਈ ਜ਼ੁਕਾਮ ਨਹੀਂ, ਕੋਈ ਖੰਘ ਨਹੀਂ, ਕੋਈ ਬੋਡੀ ਪੇਨ ਨਹੀਂ, ਕੋਈ ਵੀਕਨੈਸ ਨਹੀਂ ਹੈਗੀ, ਬਿਲਕੁਲ ਠੀਕ ਹੈ, ਬਿਲਕੁਲ ਜਿਹਨੂੰ ਕਹਿੰਦੇ ਵੀ ਓਕੇ ਰਿਪੋਰਟ ਹੈਗਾ। ਬਸ ਆਪਣੇ ਰੂਮ 'ਚ ਹਾਂ ਫਿਲਹਾਲ, ਹਜੇ ਬਾਹਰੇ ਮੈਂ ਨਹੀਂ ਜਾ ਰਿਹਾ। ਅਤੇ ਜਦੋਂ ਫਸਟ ਡੇ ਮੈਂ ਨੰਘਾਇਆ ਅਤੇ ਸੈਕਿੰਡ ਡੇ ਮੈਨੂੰ, ਤੀਜੇ ਦਿਨ ਸਭ ਤੋਂ ਜਦੋਂ ਤੀਜਾ ਦਿਨ ਆਇਆ, ਤੀਜੇ ਦਿਨ ਜਦੋਂ ਆਇਆ ਤਾਂ ਮੈਨੂੰ ਅਗਲੇ ਦਿਨ ਵੀ ਰਿਪੋਰਟ ਨਹੀਂ ਆਈ ਘਰਦਿਆਂ ਦੀ, ਮੈਨੂੰ ਐਸੀ ਸ਼ਾਮ ਨੂੰ ਆ ਜੂਗੀ। ਫਿਰ ਚੌਥੇ ਦਿਨ ਜਦੋਂ ਜਾ ਕੇ ਰਿਪੋਰਟ ਆਈ ਤਾਂ ਮੈਂ ਆਪਦੇ ਆਪ ਨੂੰ ਠੀਕ ਫੀਲ ਤਾਂ ਕਰਨ ਲੱਗ ਗਿਆ ਸੀ, ਪਰ ਜਦੋਂ ਰਿਪੋਰਟ ਆਈ ਵੀ ਸਾਰੇ ਮੇਰੇ ਫੈਮਿਲੀ ਦੇ ਮੈਂਬਰ ਸਾਰੇ ਨੈਗੇਟਿਵ ਨੇ, ਤਾਂ ਮੈਂ 50% ਤਾਂ ਮੈਂ ਵੈਸੇ ਹੀ ਠੀਕ ਹੋ ਗਿਆ। ਮੈਨੂੰ ਲੱਗਿਆ ਵੀ ਬਾਪ ਚੱਕ ਹੁਣ ਨਹੀਂ ਕੁਛ ਨਹੀਂ ਹੁੰਦਾ, ਮੈਨੂੰ ਕੁਛ ਹੋ ਜੂਗਾ ਹੋ ਜੂਗਾ, ਪਰ ਪਰਿਵਾਰ ਮੰਮੀ ਡੈਡੀ ਬੱਚੇ ਉਹਨਾਂ ਦਾ ਮੈਨੂੰ ਸਭ ਤੋਂ ਵੱਡੀ ਫਿਕਰ ਸੀਗੀ ਵੀ ਉਹਨਾਂ ਨੂੰ ਨਵਾਂ ਨਿਕਲਿਆ ਵੀ ਕਿਤੇ ਵੀ ਸਾਂਝ ਨੂੰ ਕੌਣ ਦੇਖੂਗਾ, ਵਿਚਾਰੀ ਨੂੰ ਹੋ ਗਿਆ ਤਾਂ ਛੋਟੀ ਇਮਿਊਨਿਟੀ ਇੰਨੀ ਬੱਚੇ ਦੀ ਛੋਟੇ ਦੀ ਸੁਣਿਆ ਵੀ ਇੰਨੀ ਸਟਰੋਂਗ ਨਹੀਂ ਹੁੰਦੀ। ਅਤੇ ਮੈਂ ਜੋ ਵੀ ਮੇਰੇ ਮਿੱਤਰ ਦੋਸਤ ਸੀ ਸਾਰਿਆਂ ਨੇ ਆਪਣੇ ਆਪ ਨੂੰ, ਜੋ ਮੇਰੇ ਸਰਕਲ ਦੇ ਵਿੱਚ ਸਾਰਿਆਂ ਨੇ ਆਪਣੇ ਆਪ ਨੂੰ, ਉਹਨਾਂ ਨੇ ਦੇਖਿਆ ਵੀ ਜੋ ਕੋਈ ਉਹਨਾਂ ਨੂੰ ਕੋਈ ਸਿਮਟਮਸ ਹੈਗੇ ਆ ਤਾਂ ਉਹ ਟੈਸਟ ਕਰਾ ਲੈਂਦੇ ਨਹੀਂ ਹੈਗੇ ਤਾਂ 2-4 ਦਿਨ ਵੇਟ ਕਰਕੇ ਆਉਂਦਾ ਕਰਾਂ, ਸਾਰੇ ਬਾਬੇ ਦੀ ਮੇਰੇ ਨਾਲ ਬਿਲਕੁਲ ਓਕੇ ਰਿਪੋਰਟ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ, ਫੈਮਿਲੀ ਮੈਂਬਰ ਸਾਰੇ ਨੈਗੇਟਿਵ ਆ ਗਏ, ਅਤੇ ਮੈਂ ਆਟੋਮੈਟਿਕਲੀ ਬਹੁਤ ਜ਼ਿਆਦਾ ਠੀਕ ਹੋ ਗਿਆ, 50% ਮੈਂ ਠੀਕ ਹੋ ਗਿਆ, ਮੇਰੀ ਪੇਨ ਘੱਟ ਗਈ। ਅਤੇ ਫਿਰ ਉਸ ਤੋਂ ਬਾਅਦ ਮੈਂ ਹੁਣ ਤੁਹਾਨੂੰ ਦੱਸਦਾ ਵੀ ਇਹਦੀ ਦਵਾਈਆਂ ਦੀ ਗੱਲ ਕੀ ਵੀ ਦਵਾਈ ਕੀ ਹੈ, ਕਿਉਂਕਿ ਹਰ ਕੋਈ ਬੰਦਾ ਮੈਨੂੰ ਫੋਨ ਕਰਕੇ ਕਹਿੰਦਾ ਸੀ ਆਹ ਲਓ, ਕੋਈ ਕਹਿੰਦਾ ਸੀ ਆਹ ਲਓ, ਕੋਈ ਮੇਨਲੀ ਜੋ ਮੈਂ ਆਪਣੇ ਐਕਸਪੀਰੀਅੰਸ ਕੀਤਾ, ਮੈਨੂੰ ਜੋ ਲੱਗਿਆ ਵੀ ਇਹਦੇ ਵਿੱਚ ਕੀ ਕਰੋਨਾ ਦੇ ਵਿੱਚ ਸਭ ਤੋਂ ਵੱਡੀ ਸੀ ਪੈਰਾਸੀਟਾਮੋਲ ਮੈਨੂੰ ਦੱਸੀਆਂ ਗਈਆਂ ਵੀ ਜਦੋਂ ਤੁਹਾਨੂੰ ਬੁਖਾਰ ਹੈ ਤਾਂ ਉਦੋਂ ਤੁਸੀਂ ਪੈਰਾਸੀਟਾਮੋਲ ਲੈਣਾ, ਉਸ ਤੋਂ ਇਲਾਵਾ ਇੱਕ ਜ਼ਿੰਕ ਹੈ ਵਿਟਾਮਿਨ ਨੇ ਸਾਡੇ ਉਹਦੀ ਟੈਬਲੇਟ ਸੀਗੀ, ਅਤੇ ਉਸ ਤੋਂ ਇਲਾਵਾ ਇੱਕ ਲਿਮਸੀ ਜੋ ਕਿ ਉਹ ਵੀ ਵਿਟਾਮਿਨ ਦੀ ਹੈ ਆਪਣੀ, ਅਤੇ ਉਹ ਤੁਹਾਡੀ ਇਮਿਊਨਿਟੀ ਨੂੰ ਠੀਕ ਕਰਾ ਦੇ, ਅਤੇ ਉਹ ਗੋਲੀਆਂ ਮੈਂ ਨੋਰਮਲੀ ਤੌਰ ਦੇ ਉੱਤੇ ਲੈਣੀਆਂ ਸੀ, ਅਦਰਵਾਈਜ਼ ਉਸ ਤੋਂ ਇਲਾਵਾ ਦੇਸੀ ਚੀਜ਼ਾਂ ਜਿਹੜੀਆਂ ਕਿ ਜਿਵੇਂ ਕਾੜਾ ਹੋ ਗਿਆ ਅਤੇ ਤੁਹਾਡਾ ਕੋਕੋਨਟ ਵਾਟਰ ਹੋ ਗਿਆ, ਚੀਜ਼ਾਂ ਸਾਰੀਆਂ ਗਰਮ A to Z ਗਰਮ, ਕੋਈ ਨੋਰਮਲ ਵਾਟਰ ਵੀ ਨਹੀਂ, ਜੋ ਕਿ ਆਰ ਓ ਦਾ ਨੋਰਮਲ ਵਾਟਰ ਹੁੰਦਾ ਉਹ ਵੀ ਨਹੀਂ ਪੀਣਾ, ਠੰਡਾ ਤਾਂ ਭੁੱਲ ਕੇ ਵੀ ਨਹੀਂ ਪੀਣਾ ਹੈਗਾ। ਅਤੇ ਬਾਕੀ ਦਿਨ ਦੇ ਵਿੱਚ 4-5 ਵਾਰੀ ਮੈਂ ਸਟੀਮ ਲੈਂਦਾ ਸੀਗਾ, ਗਰਾਰੇ ਕਰਦਾ ਸੀਗਾ ਹਲਦੀ ਨਾਲ ਨਮਕ ਵਾਲੇ, ਅਤੇ ਮੈਂ ਸੀ ਵੀ ਕੋਈ ਖੰਘ ਜ਼ੁਕਾਮ ਜੇ ਜ਼ਿਆਦਾ ਹੋ ਗਿਆ ਤਾਂ ਉਹ ਵਿਗੜ ਗਿਆ ਤਾਂ ਕੋਈ ਸਾਹ ਦੀ ਪ੍ਰੋਬਲਮ ਆ ਗਈ ਅਤੇ ਵੀ ਮੈਂ ਔਖਾ ਹੋ ਜੂਗਾ, ਜ਼ਿਆਦਾ ਪ੍ਰੋਬਲਮ ਆ ਜੂਗੀ। ਅਤੇ ਉੱਦਾਂ ਮੈਂ ਚੀਜ਼ਾਂ ਲੈਂਦਾ ਰਿਹਾ, ਅਤੇ ਸੁਬਾਹ ਉੱਠਦਾ ਸੀਗਾ, ਸੁਬਾਹ ਉੱਠ ਕੇ ਮੈਂ ਯੋਗਾ ਕਰਦਾ ਸੀਗਾ, ਕਪਾਲ ਭਾਤੀ ਜਿਹਨੂੰ ਕਹਿੰਦੇ ਹਨ, ਉਹ ਆਪਣੇ ਲੰਗਸ ਲਈ, ਤੁਹਾਨੂੰ ਪਤਾ ਹੀ ਹੈ ਵੀ ਕਪਾਲ ਭਾਤੀ ਕਿਹੜੀ ਹੈ, ਤੁਸੀਂ ਚੈੱਕ ਕਰ ਸਕਦੇ ਹੋ ਜਿਨ੍ਹਾਂ ਨੂੰ ਨਹੀਂ ਪਤਾ ਯੋਗਾ ਦੇ ਵਿੱਚ, ਕੁਛ 5-10 ਮਿੰਟ, ਕਿਉਂਕਿ ਇੰਨਾ ਸਰੀਰ ਤਕੜਾ ਨਹੀਂ ਸੀਗਾ ਵੀ ਮੈਂ ਆਪਣੇ ਆਪ ਨੂੰ ਪੁਸ਼ਅਪ ਕਰ ਲਾਂ, ਵੀ ਮੈਂ ਐਕਸਰਸਾਈਜ਼ ਕਰ ਸਕਾਂ, ਬਟ 15-20 ਮਿੰਟ ਜਿੰਨੇ ਕੁ ਮੈਂ ਤੋਂ ਹੁੰਦਾ ਸੀ ਵੀ ਮੈਂ ਆਪਣੇ ਆਪ ਨੂੰ ਸਟੈਚਿੰਗ ਅਤੇ ਯੋਗਾ ਕਰਦਾ ਸੀਗਾ। ਅਤੇ ਉਸ ਤੋਂ ਬਾਅਦ ਇੱਦਾਂ ਦਾ ਮੇਰਾ ਰੂਟੀਨ ਸੀ ਵੀ ਆਹ ਚੀਜ਼ਾਂ ਕਾੜਾ ਗਰਮ ਚੀਜ਼ਾਂ ਲੈਣੀਆਂ, ਅਤੇ ਕਈ ਬੰਦਿਆਂ ਨੂੰ ਹੁੰਦਾ ਵੀ ਇਹਦੇ ਵਿੱਚ ਟੇਸਟ ਖਤਮ ਹੋ ਜਾਂਦਾ, ਸਮੈਲ ਟੇਸਟ 0% ਹੋ ਜਾਂਦਾ, ਵੀ ਸਮਝ ਨਹੀਂ ਆਉਂਦੀ ਵੀ ਮੈਂ ਕੀ ਖਾ ਰਿਹਾ, ਕਿਸੇ ਨੂੰ ਇਹ ਨਹੀਂ ਪਤਾ ਲੱਗਦਾ ਵੀ ਐਗਜ਼ਾਮਪਲ ਕਿਸੇ ਨੂੰ ਕੋਈ ਪਿਆਜ਼ ਦੇਤਾ, ਗੰਢਾ ਦੇਤਾ, ਗੰਢੇ ਦੀ ਤੁਹਾਨੂੰ ਪਤਾ ਵੈਸੇ ਹੀ ਸਮੈਲ ਹੁੰਦੀ ਹੈਗੀ, ਉਹ ਕਈ ਬੰਦੇ ਨੂੰ ਉਹ ਪਤਾ ਨਹੀਂ ਲੱਗਦਾ ਵੀ ਗੰਢਾ ਖਾ ਰਿਹਾ ਮੈਂ, ਕਈ ਬੰਦੇ ਕਹਿੰਦੇ ਵੀ ਇਹ ਚਿਕਨ ਖਾਂਦੇ ਸਾਨੂੰ ਐਂ ਲੱਗਦਾ ਵੀ ਅਸੀਂ ਕੋਈ ਰਾਵੜ ਦੀ ਚੀਜ਼ ਚੱਬ ਰਹੇ ਹੁੰਦੇ ਹਾਂ, ਕੋਈ ਇੱਦਾਂ ਦੀ ਕੋਈ ਚੀਜ਼ ਸੀ, ਪਰ ਮੈਨੂੰ ਇੱਦਾਂ ਨਹੀਂ, ਮੈਨੂੰ ਸਮੈਲ ਵਾਲੀ ਕੋਈ ਪ੍ਰੋਬਲਮ ਨਹੀਂ ਹੋਈ, ਮੈਂ ਠੀਕ ਰਿਹਾ ਇੱਦਾਂ। ਅਤੇ ਬੋਡੀ ਪੇਨ ਸੀ, ਬੁਖਾਰ ਮਾੜਾ ਮੋਟਾ ਬੁਖਾਰ ਸੀਗਾ, ਮੈਨੂੰ ਕੋਈ ਇੱਦਾਂ ਨਹੀਂ ਸੀ ਜ਼ਿਆਦਾ ਬੁਖਾਰ ਸੀਗਾ, 37.34 ਦੇ ਨੇੜੇ ਤੇੜੇ ਸੀਗਾ, ਉਦੋਂ ਬਾਅਦ ਉਹ ਘੱਟਦਾ ਗਿਆ, ਠੀਕ ਹੁੰਦਾ ਗਿਆ, ਮੈਂ ਬਿਲਕੁਲ 99 ਕੁ ਬੁਖਾਰ ਸੀਗਾ, ਕਈ ਡਾਕਟਰ ਨੂੰ ਬੁਖਾਰ ਮੰਨਦੇ ਵੀ ਆ, ਕਈ ਨਹੀਂ ਵੀ ਮੰਨਦੇ ਹੈਗੇ, 99 ਉਹਨਾਂ ਕੁ ਸੀਗਾ। ਅਤੇ ਹੌਲੀ ਹੌਲੀ ਬਸ ਇੱਦਾਂ ਮੇਰਾ ਚੱਲਦਾ ਗਿਆ, ਇੱਕ ਦਿਨ ਲੰਘਿਆ, 2 ਦਿਨ ਇੱਦਾਂ ਸੀ, ਔਖਾ ਵੀ ਰੂਮ ਦੇ ਵਿੱਚ ਆਪਣੇ ਆਪ ਨੂੰ ਰੱਖਣਾ ਇਕੱਲੇ ਨੂੰ, ਅਤੇ TV ਦੇ ਉੱਤੇ ਆਪਣੇ ਆਪ ਬਹੁਤ ਸਾਰੀਆਂ ਚੀਜ਼ਾਂ, ਸੁਬਾਹ ਉੱਠ ਕੇ ਗੁਰਬਾਣੀ ਕੀਰਤਨ ਸੁਣਦਾ ਸੀਗਾ, ਚੰਗੀ ਕੀਰਤਨੀਆਂ ਨੂੰ ਸੁਣਿਆ ਬਹੁਤ ਚੀਜ਼ਾਂ। ਅਤੇ ਉਸ ਤੋਂ ਇਲਾਵਾ ਫੋਨ ਦੇ ਉੱਤੇ ਬਹੁਤ ਜ਼ਿਆਦਾ ਟਾਈਮ ਹੁੰਦਾ ਸੀ, ਕਾਫੀ ਫਿਲਮਾਂ ਦੇਖੀਆਂ, ਅਤੇ ਇੱਦਾਂ ਮੇਰਾ ਜਿਹੜਾ ਸਫ਼ਰ ਸੀਗਾ ਉਹ ਅੱਜ ਤੋਂ ਲੈ ਕੇ 8ਵਾਂ ਦਿਨ ਹੈਗਾ, 9ਵਾਂ ਹੁਣ, ਵੀ ਮੈਂ ਬਿਲਕੁਲ ਬਾਬੇ ਦੀ ਮਿਹਰ ਨਾਲ ਤੰਦਰੁਸਤ ਹਾਂਗਾ,
ਅਤੇ ਜੋ ਮੇਰੇ ਦੋਸਤ ਮਿੱਤਰਾਂ ਨੇ ਭਰਾਵਾਂ ਨੇ ਮੈਨੂੰ ਹਾਲ ਚਾਲ ਪੁੱਛਿਆ ਸਾਰਿਆਂ ਲਈ ਥੈਂਕ ਯੂ ਸੋ ਮੱਚ। ਜਿਨ੍ਹਾਂ ਨੇ ਨਹੀਂ ਵੀ ਪੁੱਛਿਆ ਅਤੇ ਉਹ ਮੈਨੂੰ ਕਿਉਂਕਿ ਨਹੀਂ ਪਤਾ ਹੋ ਸਕਦਾ ਕਿਸੇ ਨੂੰ, ਪਰ ਜਿਨ੍ਹਾਂ ਨੇ ਪੁੱਛਿਆ ਉਹਨਾਂ ਦਾ ਬਹੁਤ ਬਹੁਤ ਥੈਂਕ ਯੂ ਜੋ ਮੇਰਾ ਹਾਲ ਚਾਲ। ਪਰ ਮੈਂ ਕਹਿਣਾ ਚਾਹੁੰਦਾ ਕਿ ਜਿਵੇਂ ਕਈ ਬੰਦੇ ਕਹਿੰਦੇ ਵੀ ਸਾਨੂੰ ਕਿੱਥੋਂ ਜੀ ਸਾਨੂੰ ਕਿੱਥੋਂ ਜੀ, ਪਰ ਮੈਨੂੰ ਲੱਗਦਾ ਸੀ ਵੀ ਕਈ ਕਹਿੰਦੇ ਵੀ ਹਾਂ ਸਾਨੂੰ ਕਿੱਥੋਂ ਜੀ, ਇਹ ਕਿਸੇ ਨੂੰ ਵੀ ਹੋ ਸਕਦਾ, ਇਹ ਮੈਨੂੰ ਪਤਾ ਨਹੀਂ, ਪਰ ਮੈਨੂੰ ਹੋਇਆ ਕਿੱਥੋਂ। ਬਿਊਰੋ ਰਿਪੋਰਟ, ਫਿਲਮੀ ਤੜਕਾ।